ਕਹਿੰਦਾ ਦੁੱਖ ਵਿੱਚ ਸੀ ਸਭ ਦੇ ਨਾਲ ਖੜਦਾ ਕਦੇ ਨਾ ਪਿੱਛੇ ਮੁੜਿਆ ਡੰਗਰ ਮਰ ਗਏ ਰੋਟੀ ਨਹੀਂ ਪੱਕਦੀ ਪੰਜਾਬ ਸਾਂ ਅੱਜ ਤੇਰੇ ਨਾਲ ਨਾ ਕੇ ਕੋਈ ਖੜਿਆ ਦੇਖ ਲਓ ਬਈ ਪੰਜਾਬ ਸਭ ਦੀ ਮੱਤ ਕਰਦਾ ਸੀਗਾ ਕਿਤੇ ਹੜ ਆਇਆ ਸੀਗੇ ਸਭ ਤੋਂ ਪਹਿਲਾਂ ਭੱਜ ਕੇ ਜਾਂਦਾ ਸੀਗਾ ਅੱਜ ਪੰਜਾਬ ਦੇ ਵਿੱਚ ਹੜ ਆਏ ਨੇਗੇ ਕੋਈ ਨਹੀਂ ਮੇਰਾ ਸਾਲਾ ਕੋਈ ਨਹੀਂ ਦੀਂਦਾ ਹੈਗਾ ਮੈਨੂੰ ਤਾਂ ਕੋਈ ਦਿਸਦਾ ਨੀਗਾ ਪੰਜਾਬੀਓ ਆਹ ਹੁਣ ਹੜ ਨੇ ਚਲੋ ਲੰਘ ਜਾਣਗੇ ਕੋਈ ਚੱਕਰ ਨਹੀਂ ਮੁਸੀਬਤ ਦਾ ਟਾਈਮ ਆਉਂਦਾ ਰਹਿੰਦਾ ਹੈਗਾ ਅਤੇ ਜਦੋਂ ਇਹ ਆਪਣਾ ਸਭ ਠੀਕ ਹੋ ਗਿਆ ਮਤਲਬ ਵੀ ਹੱਕਦਾਰ ਵੀ ਪਾਣੀ ਦਾ ਉਹੀ ਹੈ ਜਿਹੜਾ ਪਾਣੀ ਦੇ ਮਤਲਬ ਮਾਰ 'ਚ ਆਇਆ ਜਿਹਨੇ ਨੁਕਸਾਨ ਝੱਲਿਆ ਪਾਣੀ ਆਉਣ ਦਾ ਅਤੇ ਪਾਣੀਆਂ ਦਾ ਹੱਕਦਾਰ ਵੀ ਫਿਰ ਉਹੀ ਹੈ ਹੁਣ ਪੰਜਾਬੀ ਉਹ ਚੱਲ ਆਹ ਦੁੱਖ ਸੁੱਖ ਦੀ ਘੜੀ ਕੱਢ ਲਓ ਅਤੇ ਉਹ ਤੋਂ ਬਾਅਦ 'ਚ ਮੈਂ ਤਾਂ ਆਹ ਗੱਲ ਕਹਿਣਾ ਵੀ ਤਕੜੇ ਹੋ ਕੇ ਰਹੀਓ ਪਾਣੀ 'ਤੇ ਕਿਸੇ ਨੂੰ ਖੰਘਣ ਨਾ ਦਿਓ ਇਹ ਤਾਂ ਬਹੁਤ ਕੁਛ ਕਰਨੀ ਆ ਸਰਕਾਰਾਂ ਇਹ ਡਾਂਗ ਨਾਲ ਕੰਮ ਸੂਤ ਆਊਗਾ ਡਾਂਗ ਰੱਖੋ ਉਹਨਾਂ ਚ ਬਸ ਫਿਰ ਪਾਣੀ 'ਤੇ ਕਿਸੇ ਨੂੰ ਖੰਘਣ ਨਾ ਦਈਓ ਬਾਕੀ ਕੁਦਰਤ ਆਹ ਦੇਖ ਲਓ ਦੂਜੇ ਪਟਿਆਲੇ ਚੰਡੀਗੜ੍ਹ ਕਣੀ ਪਾਣੀ ਨੇ ਉਹ ਕਰਖਿਆ ਇੱਧਰ ਸਾਡੇ ਜ਼ਮੀਨਾਂ ਮਤਲਬ ਵੀ ਪਾਣੀ ਅਸੀਂ ਮੋਟਰਾਂ ਚਲਾਈਆਂ ਹੋਈਆਂ ਨੇ ਇਹ ਆਪਣਾ ਸੰਗਰੂਰ ਏਰੀਆ ਅਤੇ ਮਾਨਸਾ ਜਿਹੜਾ ਪਾਣੀ ਤੋਂ ਮਤਲਬ ਵੀ ਇੱਧਰ ਬਚਤ ਹੈ ਪਰਮਾਤਮਾ ਦੀ ਬਾਕੀ ਕੁਦਰਤ ਹੈ ਦੇਖ ਲਓ ਵੀ ਉਰਾਂ ਮੋਟਰਾਂ ਚੱਲਦੀਆਂ ਨੇ ਅਤੇ ਪੰਜਾਬੀਓ ਤਕੜੇ ਹੋ ਕੇ ਰਹੀਓ ਪਾਣੀ ਦਾ ਖੰਘਣ ਨਾ ਦਿਓ ਬਸ ਕਿਸੇ ਨੂੰ ਇਦੂ ਬਾਅਦ 'ਚ ਚਲੋ ਕੋਈ ਚੱਕਰ ਨੀਗਾ ਪੰਜਾਬ ਦੇ ਕੋਈ ਨਹੀਂ ਬਾਈ ਕੰਮ ਆਇਆ ਹੈਗਾ ਕੋਈ ਵੀ ਹਰ ਥਾਂ ਲੰਗਰ ਲਾਉਣੇ ਹੋਰ ਕਰਨੇ ਸਾਰੇ ਥਾਂ ਪੰਜਾਬੀ ਉਹ ਕੰਮ ਆਉਂਦੇ ਨੇ ਬਾਕੀ ਤੁਹਾਨੂੰ ਪਤਾ ਹੀ ਹੈ ਸਾਰੇ ਸਿਆਣੇ ਹੋ ਤੁਸੀਂ ਅਤੇ ਦੂਜੀ ਗੱਲ ਬਾਈ ਇੱਕ ਹੋਰ ਹੈ ਵੀ ਬਾਕੀ ਪੰਜਾਬੀ ਉਹ ਹੋਰ ਹੈ ਗੱਲ ਵੀ ਜਿਨ੍ਹਾਂ ਦੇ ਵੀ ਬਾਈ ਜਿੱਥੇ ਮਤਲਬ ਵੀ ਪਾਣੀ ਦੀ ਮਾਰ ਨਹੀਂ ਹੈਗੀ ਜਿਨ੍ਹਾਂ ਲਵੇ ਵੀ ਪਾਓ ਤਾਂ ਪਨੀਰ ਹੀ ਹੈ ਕੋਈ ਵੀ ਵਾਧੂ ਹੈ ਭਰਾ ਬਣ ਕੇ ਕੱਚੀ ਹੈ ਪੱਕੀ ਹੈ ਬਾਹੋ ਨਾ ਹੁਣ ਬਹੁਤ ਲੋੜ ਪੈਣੀ ਹੈ ਬਾਈ ਜਦੋਂ ਪਾਣੀ ਹੜਾਂ ਦਾ ਸੁੱਕਦਾ ਹੈਗਾ ਲੰਘਦਾ ਕਿਸੇ ਪਾਸੇ ਉਦੋਂ ਬਾਈ ਬਹੁਤ ਲੋੜ ਪਊਗੀ ਪਾਣੀ ਦੀ ਆਦਿ ਪੌਦ ਦੀ ਤਾਂ ਪੌਦ ਵੀਰ ਬਣ ਕੇ ਜਿਹਦੇ ਵੀ ਲਵੇ ਪੌਦ ਹੈਗੀ ਪੌਦ ਬਾਹੋ ਨਾ ਕੋਈ ਵੀ ਬੰਦਾ ਅਤੇ ਉੱਚੇ ਇਲਾਕੇ ਨੇ ਜਿਹੜੇ ਜਿੱਥੇ ਬੰਦਾ ਪੌਦ ਜਿਹੜੇ ਖੰਡਿਆ ਕੇ ਪੁੰਨ ਕਰਨਾ ਚਾਹੁੰਦੇ ਨੇ ਇਹ ਵੀ ਮਤਲਬ ਬਹੁਤ ਜ਼ਰੂਰੀ ਹੈ ਮਤਲਬ ਵੀ ਪੌਦ ਬੀਜੋ ਤਾਂ ਕਿ ਉੱਧਰ ਤਾਂ ਹੁਣ ਪੌਦ ਵੀ ਨਹੀਂ ਬੀਜੀ ਜਾਂਦੀ ਬਾਈ ਹਲੇ ਤਾਂ ਜੇ ਉਰੇ ਬੀਜ ਕੇ ਆਪਾਂ ਜਦੋਂ ਪਾਣੀ ਉਹ ਹੁੰਦਾ ਹੈਗਾ ਚੱਲ ਅਗਲੇ ਝੋਨਾ ਲਾ ਲੈਣਗੇ ਦੋ ਮਣ ਦਾਣੇ ਹੋ ਜਾਣਗੇ ਕਿਸੇ ਦੇ ਤਾਂ ਪੁੰਨ ਦੀ ਉਹ ਗੱਲ ਹੈ ਬਾਈ ਸਾਰੇ ਬੰਦੇ ਇਹ ਜੇ ਇਹ ਮਤਲਬ ਬਹੁਤ ਵਧੀਆ ਜੇ ਮਤਲਬ ਵੀ ਚਾਰ ਮਣ ਕਿਸੇ ਦੇ ਦਾਣੇ ਹੋ ਜਾਣ ਬਹੁਤ ਚੰਗਾ ਹੈਗਾ ਉੱਚੇ ਥਾਵਾਂ 'ਚ ਜਿੱਥੇ ਪਾਣੀ ਨਹੀਂ ਹੈਗਾ ਉੱਥੇ ਪਨੀਰੀ ਲਾ ਦਿਓ